ਹਾਂਜੀ सत श्री अकाल जी सारिਆਂ ਨੂੰ। ਇਹ ਗੱਡੀ ਹੈ ਜੀ ਸ਼ੈਵਰਲੇਟ ਵਾਲਿਆਂ ਦੀ ਕਰੂਜ਼ ਤੇ ਇਹਦੇ ਫਲਾਈ ਵੀਲ ਦੇ ਵਿੱਚ ਆਵਾਜ਼ ਆਉਂਦੀ ਹੈਗੀ। ਤੇ ਹੁਣ ਕੀ ਪ੍ਰੋਸੈਸਰ ਹੋਊਗਾ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਇਸ ਵੀਡੀਓ ਦੇ ਵਿੱਚ। ਲਓ ਜੀ ਚਾਸੀ ਕਰਤੀ ਡਾਊਨ ਤੇ ਹੁਣ ਅੱਗੇ ਦੀ ਫੀਟਿੰਗ ਦਿਖਾਵਾਂਗੇ। ਆ ਚਾਸੀ ਹੈ ਜੀ ਇਹਦੀ ਸਾਰੀ, ਉਹ ਥੱਲੋਂ ਖੋਲੀ ਸਾਰੀ। ਆ ਦੇਖੋ ਜੀ, ਆ ਗੇਅਰ ਤਾਰ ਲਿਆ ਆਪਾਂ ਨੇ ਸਾਰਾ ਨੀਚੇ ਤੇ ਆ ਇਹਦਾ ਕਲਚ ਬੈਰਿੰਗ ਟੁੱਟਿਆ ਪਿਆ ਜਮਾਂ ਹੀ। ਇਹ ਪਹਿਲਾਂ ਕਿਸੇ ਨੇ ਕਲਚ ਬੈਰਿੰਗ ਪਾਇਆ ਸੀਗਾ, ਦੇਖੋ ਬੋਲਟ ਦੇਖ ਸਕਦੇ ਤੁਸੀਂ, ਬਿਲਕੁਲ ਨਵੇਂ ਕਲਚ ਬੈਰਿੰਗ ਨਵਾਂ ਪਾਇਆ ਸੀ ਕਿਸੇ ਨੇ ਤੇ ਇਹ ਟੁੱਟ ਗਿਆ। ਇਹ ਪਾਤੜਾ ਆ ਗਈ ਜੀ ਹੁਣ ਗੱਡੀ। ਆ ਉਸਤਾਦ ਜੀ ਨੇ ਆਪਣੇ ਸਤੀਸ਼ ਉਸਤਾਦ ਜੀ, ਸਾਡੇ ਇਲੈਕਟ੍ਰੀਸ਼ੀਅਨ ਨੇ ਕਰਨ ਸਾਹਿਬ। ਆ ਕਲਚ ਸੈੱਟ ਨਿਕਲਿਆ ਜੀ ਗੱਡੀ ਦੇ ਵਿੱਚੋਂ ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਖਤਮ। ਆ ਰਿਫਟਾਂ ਬਾਹਰ ਆ ਗਈਆਂ ਇਹਦੀਆਂ ਸਾਰੀਆਂ। ਤੇ ਇਹਦੀ ਪਲੇ ਦੇਖੋ, ਇਹ ਪਲੇ ਹੋਣੀ ਨਹੀਂ ਚਾਹੀਦੀ ਇਹਦੇ ਵਿੱਚ, ਜੋ ਕਿ ਇੰਨੀ ਪਲੇ ਹੈ ਇਹਦੇ ਵਿੱਚ। ਤੇ ਆ ਜੋ ਹੁਣ ਫਲਾਈ ਵੀਲ ਤੇ ਆ ਨਿਕਲਿਆ ਜੀ ਇਹਦੇ ਵਿੱਚੋਂ ਫਲਾਈ ਵੀਲ, ਦੇਖੋ ਕਿੰਨੀ ਜ਼ਿਆਦਾ ਪਲੇ ਹੈਗੀ। ਆ ਦੇਖੋ ਸਾਰਾ ਕੱਟ ਗਿਆ ਉਰੋਂ, ਆ ਦੇਖ ਸਕਦੇ ਹੋ। ਆ ਲਵੋ ਲਵੋ ਸਾਰੀ ਕਿਨਾਰੀ ਬਣ ਗਈ ਇਹਦੀ ਕੱਟ ਕੇ। ਇਹ ਝੂਟਾ ਵੱਜ ਕੇ ਕਟੀ ਗਿਆ। ਇਹ ਸਾਰੀ ਪਲੇ ਪੈ ਗਈ ਇਹਦੇ ਵਿੱਚ। ਹੁਣ ਇਹਨੂੰ ਹੁਣ ਆਪਾਂ ਚੇਂਜ ਕਰਾਂਗੇ। ਕਲਚ ਬੈਰਿੰਗ ਫਿੱਟ ਕਰਤਾ ਜੀ ਤੇ ਕਲਚ ਸੈੱਟ ਵੀ ਫਿੱਟ ਕਰਤਾ। ਪਿੱਛੇ ਫਲਾਈ ਵੀਲ ਆ ਗਿਆ ਤੇ ਆ ਕਲਚ ਸੈੱਟ ਆ ਗਿਆ। ਲਓ ਜੀ ਗੇਅਰ ਬਾਕਸ ਚੜਾਤਾ ਤੇ ਐਕਸਲ ਫਿੱਟ ਕਰਤੇ। ਆ ਉੱਪਰਲੀ ਸਾਰੀ ਫੀਟਿੰਗ ਲਾਤੀ ਤੇ ਚਾਸੀ ਆਪਣੀ ਤਿਆਰ ਆ। ਤੇ ਬਸ ਚਾਸੀ ਟੰਗ ਕੇ ਤੁਹਾਨੂੰ ਦਿਖਾਉਂਦੇ ਆ ਅੱਗੇ ਦਾ ਪ੍ਰੋਸੈਸ। ਲਓ ਜੀ ਗੱਡੀ ਆਪਣੀ ਤਿਆਰ ਆ ਤੇ ਹੁਣ ਆਪਾਂ ਕਰ ਦਾਂਗੇ ਡਿਲੀਵਰੀ। ਗੱਡੀ ਆਪਣੀ ਰੈਡੀ ਆ, ਆਟੋਮੈਟਿਕ ਗੱਡੀ ਹੈ ਜੀ।